वाहेगुरु जी का खालसा, वाहेगुरु जी की फतेह। गुरु प्यारी साध संगत, आप बड़े भागा वाले जिन्होंने रात की नींद त्याग करके रात तो अमृत वेले तक निद्रा मुक्त होके परमात्मा की भजन बंदगी च लगे, ये बड़े तुहाडे कर्म है पुराने जेदा फल तुहानू मिल रहा है कि कलयुग दे जेड़े पाप कलेश कष्ट आज घर च आने होणगे उह पहले ही दूर हो जाणगे जद प्राणी अमृत वेले उठ के उहदी भजन बंदगी कर लैंदा है। एडा लंबा संसार च जीवन तय करदे करदे लखो सवाल आए है बाणी दे, अपने गुरु नानक साहब तो जिथो श्री जपजी साहब आरंभ हो रहा है, पूरा गुरु ग्रंथ साहब 1430 अंक ते समाप्त होंदे ने। एक एक अल्फाज दा जो आपने मायना दस्या है वो सानू कलयुगी जीवां नू सुधरन लई दस्या हैगा, पर जाने अनजाने चे बड़ियां गलतियां भुला चुका साडे तो हो जांदियां। पर जद भी कोई प्रेमी गुरु नानक साहब दे दर ते जाके भुल बख्शा लैंदा है, क्योंकि सतगुरु तो सदा ही दयालु हैगा, उन्हें माफ कर देना हुंदा है, उसने माफ कर देना हुंदा है ते अग्गे दा सानू सोच पा दित्ती जांदी है। जपजी साहब चे पिछे सप्ताह जो असी चलिया के असंख मूरख अंधखोर असंख चोर हरामखोर, इस तो समझ आ गया है कि जेड़ा ए दिन आरंभ ते दिन रोज अस्त होंदा है वो सूरज होर चंद्रमा दे सहायक है, ते ओना दी भी एक लिमिट है 12 घंटे सूरज ते 12 घंटे चंद्रमा। चाह के भी सारा संसार अगर रोकना चाहे असी उन्हूं रोक नहीं सकते अराइवल नू ना डिपार्चर नू। ए बहुत वड्डा एक प्रकृति का नियम है जो सदियों तो चलता आया और चलता रहेगा। इंसान रोज आई जाई जा रहा पर उत्थे ही तुरी जा रहा अगे, कि यह चीज गुरु नानक साहब ने क्लीयर कर दी सी जो असंख जप संघ बहु संघ पूजा संघ तपताव दे विच जो आप पिछे पढ़ते आए कि जिन्ने संसार च सुख है इंस्टेंट उन्ने ही दुख है, जिन्नी गर्मी है उन्नी सर्दी है, जिन्ना नेरा उन्ना ही उजाला है। लेकिन बड़ी बारी आप अगे यह गल आई है कि संसार च हर शब्द का विपरीत शब्द है, ऑपोजिट वर्ड। सूरज चंद दिन रात सवेर शाम मिठा खट्टा औरत आदमी दुख सुख लाभ हानि, ए चीज नु गुरु नानक साहब ने समझाया कि है इक्को ही सिक्के दे दोनों पहलू, ते जेड़े ए विलोम शब्द जेड़े ऑपोजिट वर्ड है गए, हर संसार च वर्ड का एक ऑपोजिट वर्ड है। अगर सवेरे एक प्राणी दौड़ा जा रहा है धर्म स्थान से प्रणाम करन ते दूजा घरों निकल गया भी किसका बटुआ किसका हाथ मार के लियाइए, कहते हैं धरती च बराबर यह दोनों चीजा चल दिया है, सत्य भी ते असत्य भी। बड़ी बारी तुसी देखो कि इंसान नू असत्य करके संतुष्टि नहीं मिलती कि आप करके तो गलत काम आए हैं ना, जिदी रोटी खा रहे हैं या उदा हक मार लिता, उदी प्रॉपर्टी खिंच लिती, उदे करो सोना चुक लिता, असत्य की कमाई खा रहे हैं। लेकिन एक दिन तुहाडा जमीर बोलता जरूर है, गुरु नानक साहब कहते घबराना नहीं, जो सत्य दे रस्ते ते चलदा है उहदा भी एक दिन जमीर बोलदा हैगा, क्योंकि आपने खुद बाणी च लिखिया कि दोनों चीजा बराबर तुर रही है, इक्को ही सिक्के दे दो पहलू है। कि जो समझाया कि असंख सिर, असी अपने सिर दे उपर इन्ना भार इकट्ठा कर लिता है, बोल बोल के झूठ बोल के सच बोल के भार ही इकट्ठा कर लिता है, यह असी भुल जाने हैं कि जिन्ना मूह तो जुबान कढ़नी पएगी ना उन्ना ही कल नूं
ਕੰਨਾਂ ਤੋਂ ਸੁਣਨਾ ਪਏਗਾ। ਤੇ ਜ਼ੁਬਾਨ ਪਹਿਲਾਂ ਹੈ, ਕੰਨ ਬਾਅਦ ਚੋਂ ਹੈ। ਕਿਉਂਕਿ ਜਦ ਵੀ ਦੋ ਵਿਅਕਤੀਆਂ ਦੀ ਲੜਾਈ ਹੁੰਦੀ ਹੈ, ਸੁਣਨਾ ਘੱਟ ਹੁੰਦਾ, ਬੋਲਣਾ ਜ਼ਿਆਦਾ ਹੁੰਦਾ ਹੈ। ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਦੋਨੋਂ ਚੀਜ਼ ਇੰਸਟੈਂਟ ਹੈ, ਬਰਾਬਰ ਹੈ, ਦੇਰ ਇਜ਼ ਨੋ ਡਿਫਰੈਂਸਿਸ। ਅਗਰ ਸੁੱਖ ਨਿਕਲ ਰਿਹਾ ਇਕੱਠਾ ਤੇ ਦੁੱਖ ਵੀ ਉਨਾ ਨਿਕਲ ਰਿਹਾ ਹੈ। ਲੇਕਿਨ ਉਹਨੇ ਯੁਕਤੀ ਦਿੱਤੀ ਹੈ ਕਲਯੁਗੀ ਜੀਵਾਂ ਨੂੰ ਕਿ ਜਦ ਹਰ ਸ਼ਬਦ ਦਾ ਓਪੋਜ਼ਿਟ ਵਰਲਡ ਹੈ, ਸਿਰਫ ਇੱਕ ਆਨੰਦ ਹੈ ਦੁਨੀਆਂ ਦੇ ਵਿੱਚ ਜਿਹਦਾ ਕੋਈ ਵੀ ਓਪੋਜ਼ਿਟ ਵਰਲਡ ਨਹੀਂ ਹੈ, ਕਿ ਜਿਹਨੂੰ ਸੰਤੋਖ ਆ ਗਿਆ, ਕੰਟੈਂਟਮੈਂਟ ਆ ਗਿਆ, ਉਹ ਲੂਣ ਨਾਲ ਵੀ ਰੋਟੀ ਖਾ ਕੇ ਸੰਤੁਸ਼ਟ ਹੈ, ਜਿਹਨੂੰ ਨਹੀਂ ਆਇਆ 50 ਸਬਜ਼ੀਆਂ ਪਈਆਂ ਹੋਣ ਤਾਂ ਵੀ ਉਹਨੂੰ ਸੰਤੁਸ਼ਟ ਨਹੀਂ ਹੈਗਾ, ਤਾਂ ਵੀ ਉਹਨੂੰ ਸੰਤੁਸ਼ਟ ਨਹੀਂ ਹੈ। ਤੇ ਸਾਨੂੰ ਬਹੁਤ ਵਧੀਆ ਮਹਾਰਾਜ ਰੋਜ਼ ਦੀ ਇੱਕ ਔਸ਼ਧੀ ਦਿੰਦੇ ਹੈ। ਗੁਰੂ ਨਾਨਕ ਸਾਹਿਬ ਵੀ ਜਦ ਸਿੱਧਾ ਕੋਲ ਗਏ ਤੇ ਸਿੱਧਾ ਦੀ ਉਮਰ ਹਜ਼ਾਰ ਸਾਲ ਸੀਗੀ, ਅੱਖਾਂ ਦੀਆਂ ਵੱਡੀਆਂ ਵੱਡੀਆਂ ਆਈਬ੍ਰੋ, ਆਈਲਿਡ ਜਿਹਨੂੰ ਕਹਿੰਦੇ ਹੋ, ਪਰਵੱਟੇ। ਗੁਰੂ ਨਾਨਕ ਸਾਹਿਬ ਨੂੰ ਦੇਖਣ ਲਈ ਉਹਨਾਂ ਨੇ ਆਪਣੀਆਂ ਭੋਰਾਂ ਇੱਕ ਪਾਸੇ ਦੂਰ ਕੀਤੀਆਂ ਅੱਖਾਂ ਦੀਆਂ, ਤੇ ਉਹਨਾਂ ਨੇ ਕਿਹਾ ਵੀ ਇਹ ਤਾਂ ਨਿਆਣਾ ਹੀ ਹੈਗਾ। ਗੁਰੂ ਨਾਨਕ ਸਾਹਿਬ ਚੁੱਪ ਰਹੇ, ਮੁਸਕਰਾਏ ਹਲਕੇ ਜਿਹੇ। ਉਹ ਕਹਿੰਦੇ ਵੀ ਦੱਸ ਸਵਰਗ ਕਿੱਥੇ, ਮੋਕਸ਼ ਕਿੱਥੇ? ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਜਿਹਨੇ ਅੰਮ੍ਰਿਤ ਵੇਲੇ ਉੱਠ ਕੇ ਉਸ ਪਰਮਾਤਮਾ ਦੀ ਬੰਦਗੀ ਇਕੱਠੇ ਸਤਸੰਗ ਕਰ ਲਿੱਤਾ, ਉੱਥੇ ਹੀ ਸਵਰਗ ਹੈਗਾ। ਤੇ ਸਿੱਧਾ ਨੇ ਸੋਚਿਆ ਆਪਾਂ ਤਾਂ ਸਦੀਆਂ ਤੋਂ ਬੈਠੇ ਹੋਏ ਹਾਂ, ਉਰੇ ਕੱਲ ਦਾ ਕਿੱਥੇ ਤੱਕ ਪਹੁੰਚ ਗਿਆ? ਤੇ ਕਹਿਣ ਦਾ ਭਾਵ ਹੈ ਕਿ ਇਹ ਮੈਸੇਜ ਗੁਰੂ ਨਾਨਕ ਸਾਹਿਬ ਨੇ ਸਾਨੂੰ ਦਿੱਤਾ ਕਲਯੁਗ ਦੇ ਵਿੱਚ, ਕਿ ਅਗਰ ਅਸੀਂ ਅੰਮ੍ਰਿਤ ਵੇਲੇ ਸਾਧ ਸੰਗਤ 'ਚ ਬਹਿ ਕੇ ਕਿ ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਉਹਦਾ ਜਾਪ ਕਰਾਂਗੇ, ਉਹ ਸੋਝੀ ਪਾ ਦਿੰਦਾ ਹੈਗਾ। ਜਦ ਉਹ ਸੋਝੀ ਪਾਏਗਾ ਤੁਹਾਡਾ ਕੋਈ ਨੁਕਸਾਨ ਨਹੀਂ ਹੋਏਗਾ। ਉਹਨੇ ਸੋਝੀ ਜ਼ਰੂਰ ਪਾਣੀ ਹੈ, ਕਿਉਂਕਿ ਸਾਰਾ ਬ੍ਰਹਿਮੰਡ, ਸਾਰਾ ਐਗਜ਼ਿਸਟ ਤੇ ਉਹਦੇ ਹੱਥ 'ਚ ਹੀ ਹੈਗਾ। ਤੇ ਉਹ ਜੋ ਅਸੀਂ ਪੜ੍ਹਦੇ ਰਹੇ ਕਿ ਜੋ ਤੁਧ ਭਾਵੇ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ, ਕਿ ਅਸੀਂ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਤਾਂ ਹੀ ਇਹ ਲਾਈਨ ਬੋਲ ਸਕਦੇ ਹਾਂ ਜੋ ਤੁਧ ਭਾਵੇ ਸਾਈ ਪਲੀਕਾਰ। ਜੇ ਕੱਲ ਨੂੰ ਕਿੰਤੂ ਪਰੰਤੂ ਕਰਨਾ ਪੈ ਜਾਂਦਾ ਤੇ ਧਿਆਨ ਰੱਖਣਾ, ਪਰੇਸ਼ਾਨੀ ਆ ਜਾਏਗੀ ਔਰ ਹਮੇਸ਼ਾ ਆਏਗੀ। ਚੱਲਦੇ ਜੀਵਨ ਦੇ ਵਿੱਚ ਗੁਰੂ ਨਾਨਕ ਸਾਹਿਬ ਲਿਖਦੇ ਆ ਬਾਣੀ 'ਚ ਕਿ ਤਨ ਮਨ ਧਨ ਤਿੰਨ ਪ੍ਰਕਾਰ ਦੀਆਂ ਪਰੇਸ਼ਾਨੀਆਂ ਹੈਗੀਆਂ। ਆਸਾ ਦੀ ਵਾਰ 'ਚ ਬੜੀ ਡਿਟੇਲ ਹੈ, ਇੱਕ ਲਾਈਨ ਦਿਮਾਗ 'ਚ ਆ ਗਈ, ਆਪ ਅੱਗੇ ਬਾਣੀ ਦੀ ਰੱਖਾਂਗੇ। 954 ਅੰਕ ਦੇ ਉੱਪਰ ਇੱਕ ਬਹੁਤ ਹੀ ਵਧੀਆ ਲਾਈਨ ਲਿਖੀ ਉਹਨਾਂ ਨੇ ਮੂਰਖ ਬਾਰੇ। ਤੁਸੀਂ ਦੇਖਿਓ ਹੈਗਾ ਸੰਸਾਰ ਦੇ ਵਿੱਚ ਕੋਈ ਜਿਹੜਾ ਪ੍ਰਾਣੀ ਮੂਰਖ ਹੁੰਦਾ, ਜਿਹਨੂੰ ਸਾਰੇ ਮੁਹੱਲੇ 'ਚ ਕਹਿੰਦੇ ਆ ਤਾਂ ਵੀ ਝੱਲਾ ਹੈ, ਮੂਰਖ ਹੈਗਾ, ਉਹ ਪੂਰੀ ਜ਼ਿੰਦਗੀ ਮੂਰਖਤਾ ਹੀ ਤਾਂ ਨਿਕਲ ਜਾਂਦਾ ਹੈਗਾ। ਉਹ ਖੁਦ ਬਾਣੀ ਕਹਿੰਦੀ ਹੈ ਕਿ ਮੂਰਖ ਸੁਣੇ ਮੂਰਖ ਕਾ ਕਹਿਣਾ। ਮਹਾਰਾਜ ਨੇ ਲਿਖਿਆ ਤੀਜੇ ਪਾਤਸ਼ਾਹ ਨੇ ਕਿ ਮੂਰਖ ਸੁਣੇ ਮੂਰਖ ਦਾ ਕਹਿਣਾ, ਪਰ ਉਹਨਾਂ ਤੋਂ ਪੁੱਛਿਆ ਗਿਆ ਮੂਰਖ ਕੌਣ ਹੈ? ਉਹ ਕਹਿੰਦੇ ਜੋ ਅਹਿਮ ਦਾ ਪਰਿਆ ਹੋਇਆ ਉਹੀ ਮੂਰਖ ਹੈਗਾ। ਕਿਤਨੀ ਵੱਡੀ ਉਹਨੇ ਸੁੱਝ ਪਾਈ ਹੈ। ਅੱਜ ਉਹ ਸਮਾਂ ਆ ਗਿਆ ਕਲਯੁਗ ਦੇ ਵਿੱਚ, ਤੁਸੀਂ ਕਿਸੇ ਨੂੰ ਅਗਰ ਚੰਗੀ ਸੀਕ ਦਿਓਗੇ ਕੋਈ ਮੰਨਦਾ ਹੈਗਾ? ਕੋਈ ਨਹੀਂ ਮੰਨਦਾ। ਤੇ ਬਾਣੀ ਕਹਿੰਦੀ ਹੈ ਕਿ ਜਿਹੜਾ ਅਗਰ ਕਿਸੇ ਦੇ ਭਲੇ ਲਈ ਸੀਕ ਦੇ ਰਿਹਾ ਉਹਦਾ ਤਾਂ ਮਾੜਾ ਨਹੀਂ ਹੋਣਾ, ਕਿਉਂਕਿ ਤਾਂ ਤੁਹਾਨੂੰ ਭਲੇ ਲਈ ਦੇ ਰਿਹਾ। ਜੇ ਕੋਈ ਨਹੀਂ ਮੰਨ ਰਿਹਾ ਤੇ ਉਹਨੇ ਫਿਰ ਸਾਰੀ ਜ਼ਿੰਦਗੀ ਮੂਰਖਤਾ ਹੀ ਗੁਜ਼ਰ ਜਾਣਾ, ਉਹਦਾ ਅਹਿਮ ਇੰਨਾ ਵੱਡਾ। ਔਰ ਉੱਥੇ ਸੁਖਮਣੀ ਸਾਹਿਬ 'ਚ ਮਹਾਰਾਜ ਲਿਖ ਦਿੱਤਾ ਤਾਂ ਨਹੀਂ ਕਿ ਬ੍ਰਹਮ ਗਿਆਨੀ ਕੀ ਗੱਤ ਬ੍ਰਹਮ ਗਿਆਨੀ ਜਾਣੇ, ਕਿ ਇੱਕ ਪੜ੍ਹੇ ਲਿਖੇ ਨੂੰ ਪੜ੍ਹਾ ਲਿਖਾ ਸਮਝ ਸਕਦਾ ਹੈ। ਤੇ ਗੁਰੂ ਨਾਨਕ ਸਾਹਿਬ ਇਸ ਪੌੜੀ ਨੂੰ ਸਮਾਪਤ ਕਰਦੇ ਹੋਏ ਇੱਥੇ ਬੋਲ ਰਹੇ ਹੈਗੇ ਕਿ ਆਨੰਦ, ਜਿਹਦੇ ਹਿਰਦੇ 'ਚ ਆਨੰਦ ਆ ਗਿਆ, ਫਿਰ ਚਾਹੇ ਰੁੱਖੀ ਰੋਟੀ ਮਿਲੇ ਚਾਹੇ ਚੋਪੜੀ ਮਿਲੇ, ਉਹ 'ਚ ਆਨੰਦ ਹੀ ਆਉਣਾ ਹੈ। ਕਿਉਂਕਿ ਅੱਗੇ ਬਾੜੀ 'ਚ ਫਰੀਦ ਸਾਹਿਬ ਦੀ ਇੱਕ ਲਾਈਨ ਆਉਂਦੀ, ਆਪ ਸਭ ਨੇ ਸੁਣੀ ਹੋਏਗੀ ਪੁਰਾਣੀਆਂ ਨੇ, ਕਿ ਫਰੀਦਾ ਰੋਟੀ ਮੇਰੀ ਕਾਠਕੀ ਲਾਵਣ ਮੇਰੀ ਭੁੱਖ, ਜਿੰਨਾ ਖਾਈ ਚੋਪੜੀ ਗੰਨੇ ਸਹਿਣਗੇ ਦੁੱਖ। ਜੋ ਕਿਸੇ ਦਾ ਹੱਕ ਮਾਰ ਕੇ ਰੋਟੀਆਂ ਦੇਸੀ ਘਿਓ ਦੀਆਂ ਖਾਂਦਾ, ਮੋਹਨ ਘਿਓ, ਮਿਲਕ ਫੂਡ ਘਿਓ ਦੀਆਂ ਚੋਪੜ ਚੋਪੜ ਕੇ ਖਾਂਦਾ ਹੈ, ਫਰੀਦ ਸਾਹਿਬ ਕਹਿੰਦੇ ਆ ਅੰਤ ਵਿੱਚੋਂ ਉਹਨੇ ਹੀ ਦੁੱਖ ਦੇਖੇਗਾ। ਤੇ ਸਾਨੂੰ ਬਚਣਾ ਹੈਗਾ ਉਹਦੀ ਹਰ ਰਜਾ ਨੂੰ, ਹਰ ਪਾਣੇ ਨੂੰ ਮੰਨ ਕੇ ਉਹਦਾ ਨਾਮ ਲੈਣਾ ਤੇ ਯਾਦ ਰੱਖਣਾ,
ज्यादा दिन नहीं, वह थानू तंग करेगा उपर वाला, अगर थोड़े जे कष्ट आ गए है बड़ी जल्दी डिजोल्व हो जाते हैं। वह इसी करके आए थे सानू शपथ लैण लई, एक सानू सवरण लई कि परमात्मा सी ओदा तो नहीं सुधरते सके, छत्तर पए आ सारे सुधरे है। तो फिर उ गल आ गई कि देखो रब दे रंगा नू खोते भी चल पैंदे फिर गंगा नू, कि जब तुसी ओदे वल तुर पए ते सारे रस्ते खुल जाणगे। जो तुद भावे साई पलीकार, तू सदा सलामत निरंकार। वाहे गुरु जी का खालसा, वाहे गुरु जी की।